शेवरिया आ गई होनी पिछे चला गया होना कितने आहो है अशोरिया दी आवाज़ इधर आ रही है सिख मंगे ले साडे को मुंह इंज चढ़ा रही जिवें असि गटर हुंदे आ गटर को बहुती बो आंदी है तेरे शो कदी ना भी लिया कर ना करो तो नहा नहीं मैं तो चलो फिर भी वड्डी ते ना नहा ही लेना किते ना किते ये तो बिल्कुल ही नहीं नहाउंदा फिर ते तू पानी दा जानवर होया ना एक बारी पैदा होन तो बाद नहाया होएगा ते दूजी बारी मरन तो बाद ही नहाएगा पसाएगा कोई या करो जी तेनू जदों कोई पसाएगा ना कोई गड्डी वाला ही पसाएगा हां एदा मतलब ना भी तू गड्डियां गुड्डियां च फस फुस गई ते अगो तेरी किस्मत ਗੱਡੀਆਂ ਥੱਲੇ ਤੇ ਤੁਸੀਂ ਆਓਗੇ ਫੁੱਟਪਾਤੀ ਹੋ ਜਿਹੜੇ ਗੱਡੀਆਂ ਪਿੱਛੇ ਨੱਟ ਕੇ ਭੀਖ ਮੰਗਦੇ ਹੋ ਇਹ ਕਿਹੜਾ ਮੇਣਾ ਦੇਣ ਲਈ ਉਹ ਭੀਖ ਤੇ ਅਸੈਂਬਲੀ ਹਾਲ ਵਾਲੇ ਵੀ ਮੰਗਦੇ ਨੇ ਕਦੀ ਵੋਟਾਂ ਦੀ ਭੀਖ ਤੇ ਕਦੀ ਲੋਟਿਆਂ ਦੀ ਭੀਖ ਭੀਖ ਇਹ ਸਾਨੂੰ ਦੇਗੀ ਨਾ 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 ਤੇਰਾ ਨਹੀਂ ਬਣਦਾ ਸ਼ੇਵਰੀਆ ਲੋਕਾਂ ਭਾਣੇ ਅਸੀਂ ਭਾਵੇਂ ਫਕੀਰ ਆ ਪਰ ਸਾਡਾ ਬੈਂਕ ਅਕਾਊਂਟ ਵੀ ਏ ਵਾਕਈ ਹਾਂਜੀ ਇਹ ਹੁਣ ਹੀ ਇਸ਼ਾਰਾ ਬੰਦ ਹੋਏਗਾ ਨਾ ਤੇ ਏਟੀਐਮ ਚੋਂ ਪੈਸੇ ਕਢਾਉਣ ਜਾਏਗਾ ਜੀ ਹਾਏ ਮੈਂ ਮਰ ਗਈ ਉਹ ਤੂੰ ਜਿਉਂਦੀ ਰਹਿ तेरी जगह है मर जावे राजे हाँ और चलो अपने अड्डे ते चलिए फड्डे ते फड्डा हाँ बंदे कठे होए फड्डा फड़ लो इन्हें ओ पेटियां बनाउण वाले थोड़े मेरी गल ते पूरी सुन लिया कर लो जी अपना की ना तुहाडा शोरिया जी ए ना एटीएम चो पैसे कढाउण गया ई ते फिर मैंने देगा ना असि फकीर ना पागल नहीं ते फिर दफा दो ओ गल ते सुन मेरी हूर ओ क्यों पानी है फतूर कहंदा तैनू तेरा लंगूर ओ मेरी गल ते सुन जा मैं क्या की दसो बंदा केड़े पासे जावे ओ हर बंदा प्रॉब्लम च लेकिन नो टेंशन नो प्रॉब्लम समझ नहीं आंदी ओ मैं अन्ना जरूर आ पर मैनू नजर नहीं आंदा इत तीन उची जगह रामां विच खलोतियां तेरा या अल्लाह खैर मैं लगता गड्डी दे टायर थले कोई बच्चा आ गया आवाज तो बाबा खतरनाक जी सी ओए रॉकी तू की होई दादा दादा हैं दादा की कही जन्ना तेरा तर्जमा करने वाला राजा ओए ओ ते सड़को पार चला गया और तेरी गल मैनू कौन समझावे ओ की आने मार खा के आया ओ तेन ते बड़े डेंट छंट पे ओ तू अल्लाह दे नाम ते भीख मांगदा रह गया मार मांगदा रह लोकां कोलों आ ते मार ते पैनी है असि भी एक बंदे दे पिछे ही पै जन्ने ओ बेचारा भावें घरों लड़के आया होवे जिन्नी देर ने सानू पंजा वाला ठीपा नहीं देना असि ओदी जान नहीं छड़नी किसे अक्के सड़े ने तेरे दो लातियां होनियां जनानी को मार खादी अच्छा किसे भाई ने मारे ते फिर जरूर तू किसे दी जनानी नु गलत इशारा कीता होना बंदा पूछे भी अन्ना मैं गलत छापिया जी तुसी हाथ मारते फिरते हो वैसे एक गलो चंगा होया तेरे जख्म लग गए ने ओ लोकी हुन तेरे जख्म वेख के तेरे ते तरस खानगे ते तैनू बहुती बहुती भीख देणगी लो जी अल्लाह झूठ ना बुलावे ते मैनू लगदा अशोरिया मार्केट दी सफाई करके ते काले पुराने शापर लै के बाहर आई है जिहड़ा जख्मी लाटू घूमदा गया
ਪ੍ਰੀਤੋ ਮੇਨਾ ਵਿਆਸ ਕਰ ਲੈ ਲੈ ਪ੍ਰੀਤੋ ਮੇਨਾ ਵਿਆਸ ਕਰ ਲੈ ਲੈ ਓਏ ਆਪਣਾ ਰਾਜਾ ਰਾਜਾ ਬੈਠਾਂਗੇ ਦੂਰ ਨਿਕਲ ਗਿਆ ਉਹ ਇੱਥੇ ਹੀ ਹੈ ਕਿ ਮੰਗਦਾ ਮੰਗਦਾ ਕਿਸੇ ਬੱਸ ਨਾਲ ਲਮਕ ਕੇ ਇਸ਼ਾਰਾ ਹੀ ਕ੍ਰਾਸ ਕਰ ਗਿਆ ਇਹਨਾਂ ਲੋਕਾਂ ਨੂੰ ਸਮਝ ਨਹੀਂ ਆਉਂਦੀ ਵੀ ਜਦੋਂ ਕਿਸੇ ਦੇ ਨਾਲ ਗੱਲ ਕਰਨੀ ਹੋਵੇ ਬੰਦਾ ਕਿਸੇ ਨੂੰ ਸਮਝਾਈ ਦਿੰਦਾ ਕਿ ਉਹਨੂੰ ਉੱਧਰ ਹੋ ਜਾ ਰਾਜੂ ਤੈਨੂੰ ਖਰੇ ਕੋਈ ਬਿਮਾਰੀ ਹੈ ਕੀ ਹੋਇਆ ਜਦੋਂ ਵੀ ਮਸ਼ੂਕ ਦੇ ਆਉਣ ਦਾ ਟਾਈਮ ਹੁੰਦਾ ਕਿਸੇ ਕੁੜੀ ਦੇ ਆਉਣ ਦਾ ਟਾਈਮ ਹੁੰਦਾ ਮੇਰੇ ਵਾਲ ਤੋਂ ਜ਼ਰੂਰ ਖਰਾਬ ਕਰਨੇ ਹੁੰਦੇ ਹਾਂ ਵੀ ਵਾਲ ਪਹਿਲੇ ਤੇ ਬਈ ਬੜੇ ਤੇਰੇ ਅੱਖਾਂ 'ਚ ਪੈਣ ਡੇ ਹੈ ਨਾ ਉਹ ਵਿਹਲੇ ਸਿਰ ਵਾਲੇ ਆ ਉਹ ਵਾਲ ਖਰਾਬ ਹੋ ਜਾਣੇ ਤੇਰੇ ਸਿਰ ਤੇ ਵਾਲ ਹੈ ਕਦੋਂ ਫਰਜ਼ ਕਰ ਜੇ ਹੁੰਦੇ ਤਾਂ ਖਰਾਬ ਹੀ ਹੋਣੇ ਹਨ ਬਹੁਤ ਅੱਛੇ ਤੈਨੂੰ ਆਪਣੇ ਵਾਲਾਂ ਦੀ ਪਈ ਹੈ ਮੇਰਾ ਵੀ ਤੇ ਸੂਟ ਖਰਾਬ ਹੀ ਹੋ ਜਾਣਾ ਸੀ ਖਾਬ ਖਰਾਬ ਖਾਬ ਹੋ ਦਿਨ ਦੇ ਟਾਈਮ ਨਾ ਵੇਖਿਆ ਕਰ ਇਹ ਕੰਮ ਦਾ ਟਾਈਮ ਹੁੰਦਾ ਰਾਤ ਨੂੰ ਤੈਨੂੰ ਖਾਬ ਨਹੀਂ ਆਉਂਦਾ ਉਹ ਭਾਈ ਖਾਬ ਨਹੀਂ ਖਰਾਬ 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 ਉਹ ਨਹੀਂ ਯਾਰ ਉਹ ਤੇ ਮਾਸੂਮ ਬੱਚੀ ਹੈ ਰਾਜੂ ਖਰਾਬ ਹੋਏਗਾ ਤੂੰ ਖਰਾਬ ਨੀ ਖਾਬ ਖਾਬ ਅੱਛਾ ਖਾਦ ਵੈਸੇ ਇੱਕ ਗੱਲ ਦਾ ਮੈਂ ਹਿਸਾਬ ਲਾਇਆ ਜਵਾਨਾ ਖਾਦ ਆਪਣੇ ਸਿਰ ਚ ਪਾ ਸ਼ਾਇਦ ਤੇਰੇ ਵਾਲ ਉੱਗ ਪੈਣ ਖਾਦ ਮੇਰਾ ਖਿਆਲ ਹੈ ਤੇਰਾ ਧਿਆਨ ਜਿਹੜਾ ਰੋਡ ਤੇ ਚੱਲਦੀਆਂ ਗੱਡੀਆਂ ਉਹਨਾਂ ਨਾਲੋਂ ਹਟ ਕੇ ਤੇ ਗਲੀ ਦੇ ਵਿੱਚ ਹੋ ਗਿਆ ਉਂਜ ਤੈਨੂੰ ਸੁਣਾਈ ਨੀ ਦਿੰਦਾ ਸਕੂਲ ਦੀ ਗੱਡੀ ਦਾ ਹਾਰਨ ਸੁਣ ਕੇ ਇੰਜ ਤੇਰੇ ਕੰਨ ਖਲੋਂਦੇ ਆ ਵੀ ਜਿਵੇਂ ਕਿਆ ਬਾਤ ਹੈ ਵੀ ਵਾਹ ਵੀ ਵਾਹ ਤੇ ਫਿਰ ਖੱਪਣਾ ਨਾ ਪਾ ਉਹ ਆ ਗਈ ਆ ਖਬਰਦਾਰ ਓਏ ਕੋਈ ਐਸੀ ਵੈਸੀ ਗੱਲ ਨਾ ਕਰੀ ਉਹ ਤੇਰੀ ਹੋਣ ਵਾਲੀ ਭਰਜਾਈ ਆ ਹੋਣ ਵਾਲੀ ਹੈ ਨਾ ਅਜੇ ਹੋਈ ਤੇ ਨਹੀਂ ਨਾ ਨਵੀਂ ਇਹ ਕੋਈ ਬੱਚੀ ਰੋਟੀ ਦੇਣ ਆਈ ਰੋਟੀ ਨਹੀਂ ਦੇਣ ਆਈ ਸਕੂਲ ਵਾਲੀ ਸਬਕ ਦੇਣ ਆਈ ਵੇਖਿਆ ਭੀਗ ਕਦੀ ਤੁਸੀਂ ਸਾਨੂੰ ਟਕਾ ਵੀ ਨਹੀਂ ਦਿੱਤਾ ਤੇ ਫਕੀਰ ਬੜਾ ਟਿਕਾ ਕੇ ਕਹਿਣ ਦਿਓ ਜਾਨ ਮੇਰਾ ਨਾ ਜਾਨ ਨਹੀਂ ਬਖਤਾਵਾੜੇ ਤੇ ਮੈਨੂੰ ਨਫੜਾ ਤੇ ਪੀਕ ਮੰਗਾ ਲਿਆ ਨਾਲ ਉਹ ਸੁਣੀਆ ਗੱਲ ਫਕੀਰਾਂ ਦੇ ਰਾਜੇ ਓਏ ਉਹ ਕੁੜੀ ਫਰਮਾਉਂਦੀ ਆ ਵੀ ਮੈਨੂੰ ਪੀਕ ਮੰਗਣ ਵਾਲਿਆਂ ਕੋਲੋਂ ਨਫ਼ਰਤ ਬਹੁਤ ਆ ਲਓ ਜੀ ਮੈਂ ਤੁਹਾਡੇ ਨਾਲ ਆ ਮੇਰੀ ਹਮਦਰਦੀ ਤੁਹਾਡੇ ਨਾਲ ਇਸ ਲਈ ਕਿ ਸੱਚੀ ਗੱਲ ਜਿਹੜੀ ਮੂੰਹ ਤੇ ਹੋਣੀ ਚਾਹੀਦੀ ਤੁਸੀਂ ਇਹ ਗੱਲ ਕੀਤੀ ਤੇ ਮੈਂ ਆ ਕੀ ਆ ਬਈ ਛਤਰੀਆ ਮਾਸ਼ਾਅੱਲਾ ਏਡੀ ਵੱਡੀ ਛਤਰੀ ਲਵੀ ਤੇਰੀ ਛਤਰੀ ਥੱਲੇ ਤੇ ਤਿੰਨ ਚਾਰ ਬੰਦੇ ਹੱਸ ਕੇ ਭਿੱਜ ਜਾਂਦੇ ਹੋਣੇ ਕੀ ਫਿਸ ਜਾਂਦੇ ਨੇ ਤੂੰ ਤੇ ਪਾਗਲ ਮੈਂ ਕੋਈ ਡੋਰਾ ਨਹੀਂ ਮੈਨੂੰ ਸੁਣਾਈ ਦਿੰਦਾ ਸਭ ਕੁਛ ਬਖਤਾਵਰ ਅੱਜ ਤੈਨੂੰ ਸੜਕ ਮੈਂ ਪਾਰ ਕਰਾਵਾਂਗਾ ਨਾ ਨਾ ਭਾਈ ਤੂੰ ਸੜਕ ਪਾਰ ਕਰਨਾ ਬੱਚੀ ਨੂੰ ਗੱਡੀ ਥੱਲੇ ਦੇਣਾ ਤੁਸੀਂ ਜੀ ਮੇਰੇ ਨਾਲ ਚਲੋ ਤੇ ਮੈਂ ਤੁਹਾਨੂੰ ਸੇਫ ਤਰੀਕੇ ਦੇ ਨਾਲ ਸੜਕ ਪਾਰ ਕਰਾਉਣਾ ਮੈਂ ਲਾਗਤ ਭੇਜਣੀ ਤੁਹਾਡੇ ਦੋਵਾਂ ਦੇ ਨਹੀਂ ਜੀ ਮੇਰੇ ਤੇ ਭੇਜ ਦਿਓ ਉਹਦੇ ਕੋਲ ਤੇ ਪਹਿਲਾਂ ਵੀ ਹੈਗੀ ਉਹ ਜੀ ਮੈਂ ਮੈਨੂੰ ਵੀ ਦਿਓ ਮੈਨੂੰ ਹੋਰ ਚਾਹੀਦੀ ਹੈ ਮੈਂ ਗੁੰਗੇ ਦੇ ਕੋਲੇ 'ਚ ਰੱਖੀ ਸੀ ਉਹ ਕਿਤੇ ਨਾਲ ਹੀ ਲੈ ਗਿਆ ਉਹ ਹੈ ਵੀ ਫਜ਼ੂਲ ਖਰਚ ਉਹਨੇ ਖਰਚ ਦੇਣੀ ਐਡਾ ਵੀ ਫਜ਼ੂਲ ਖਰਚ ਨਹੀਂ ਫ੍ਰਿਜ 'ਚ ਰੱਖੇਗਾ ਉਹਨੂੰ ਪਤਾ ਲਾਂਤ ਬੜੀ ਗਰਮ ਹੁੰਦੀ ਹੈ ਸਹੀ ਹੈ ਜੇ ਤੇ ਪਵੇ ਉਹਦੇ ਭਾਈ ਵਾਲ ਸੜ ਜਾਂਦੇ ਸਹੀ ਗੱਲ ਹੈ ਜਿਹਦੇ ਤੇ ਨਾਮ ਹੀ ਪਵੇ ਉਹਦੀਆਂ ਅੱਖਾਂ ਨਿਕਲ ਜਾਂਦੀਆਂ ਨਿਕਲ ਜਾਂਦੀਆਂ ਹੋਣਗੀਆਂ ਭਾਈ ਸਾਨੂੰ ਕੀ ਸੜਕ ਪਾਰ ਕਰਾ ਦੀਆਂ ਜਦੋਂ ਹੀ ਤੁਸੀਂ ਮੈਨੂੰ ਸੜਕ ਪਾਰ ਕਰਾਉਂਦੇ ਹੋ ਲੋਕੀ ਮੈਨੂੰ ਤੁਹਾਡਾ ਰਿਸ਼ਤੇਦਾਰ ਸਮਝ ਕੇ ਭੀਖ ਦੇਣ ਲੱਗ ਪੈਂਦੇ ਨੇ ਤੇ ਚੰਗਾ ਨਹੀਂ ਸਗੋ ਤੇਰਾ ਟਿੱਕੀਆਂ ਟਾਫੀਆਂ ਦਾ ਖਰਚਾ ਨਿਕਲ ਆਉਂਦਾ ਟਿੱਕੀਆਂ ਟਾਫੀਆਂ ਦਾ ਖਰਚਾ ਮੈਨੂੰ ਮੇਰਾ ਆਪਾ ਦੇ ਦਿੰਦਾ ਤੇ ਖਬਰਦਾਰ ਮੇਰੇ ਨਾਲ ਕੋਈ ਇਹੋ ਜਿਹੀ ਗੱਲ ਤੁਸੀਂ ਕੀਤੀ ਅੱਛਾ ਮੇਰਾ ਪਿਓ ਸੁਲਤਾਨਾ ਡਾਕੂ ਹੈ ਮੈਂ ਕਿਹਾ ਗੱਲ ਤੇ ਸੁਣੋ ਦਵਾ ਦੂਰ ਹੋਵੋ ਤੁਸੀਂ ਦੂਰ ਉਹ ਬਾਤੀ ਦੂਰ ਨਾ ਜਾਈ ਉਹ ਮੈਂ ਓਏ ਹੋਏ ਮੈਂ ਤੈਨੂੰ ਬੜਾ ਪਿਆਰ ਕਰਨਾ ਤੂੰ ਬਾਤੀ ਦੂਰ ਚਲੀ ਗਈ ਤੇ ਗਵਾਚ ਜਾਏਗੀ ਉਹ ਮੈਂ ਕਿਹਾ ਆਪਣਾ ਰਾਜਾ ਉਹ ਚਲੀ ਗਈ ਆਹੋ ਯਾਰ ਐਵੇਂ ਚਵਲਾ ਮਾਰਦਾ ਰਹਿੰਦਾ ਤੂੰ ਮੈਨੂੰ ਆਪਣੇ ਮਸ਼ੂਕ ਨਾਲ ਗੱਲ ਨਹੀਂ ਕਰਨ ਦਿੰਦਾ ਤੂੰ ਕਿਹੜਾ ਆਪਣੀ ਮਸ਼ੂਕ ਨਾਲ ਮੈਨੂੰ ਗੱਲ ਕਰਨ ਦਿੰਦਾ ਇਹ ਮਸ਼ੂਕ ਹੈ ਜਾਂ ਕੁਲਫੀ ਲਈ ਜਿਹੜੀ ਰਲ ਕੇ ਖਾ ਲਈਏ ਓਏ ਯਾਰ ਰਾਜਾ ਹਾਂ ਗੱਲ ਸੁਣ ਭਾਵੇਂ ਮੈਂ ਇੰਨਾ ਕੁੜੀ ਮੈਨੂੰ ਆਵਾਜ਼ ਤੋਂ ਤੂੰ ਬੱਚੀ ਜੀ ਲੱਗਣ ਡਈ ਕਿਧਰੇ ਕੋਈ ਉਲਟਾ ਹੀ ਕੇਸ ਨਾ ਪਵਾ ਦਵੀਂ ਮੈਂ ਤੇ ਪਹਿਲੇ ਹੀ ਮਫਰੂਰ ਹਾਂ ਹਾਂ ਹਾਂਜੀ ਕਾਹਦੇ 'ਚ ਮਫਰੂਰ ਹੈ ਓਏ ਇੱਕ ਬੰਦੇ ਨੇ ਮੈਨੂੰ 20 ਰੁਪਏ ਦਿੱਤੇ ਮੈਨੂੰ ਕਹਿੰਦਾ 5 ਕੱਟ ਕੇ ਤੇ 15 ਬਕਾਇਆ ਦੇ ਦੇ ਉਹਦਾ ਧਿਆਨ ਉੱਧਰ ਹੋਇਆ ਮੈਂ ਉੱਥੋਂ ਦੌੜ ਲਾਤੀ ਉਹਨੇ ਕਰਾਤਾ ਮੇਰੇ ਤੇ ਪਰਚਾ ਤੇ ਮੈਂ ਉਦੋਂ ਦਾ ਮਫਰੂਰ ਹਾਂ
ਮੈਂ ਕਿਹਾ ਉਦੋਂ ਦੇ ਮਫਰੂਰ ਹਾਂ ਕਿਤੇ ਇਹ ਕੇਸ ਵੀ ਮੇਰੇ ਤੇ ਹੀ ਨਾ ਪਾ ਦੇਈਂ। ਖੇਸ ਆਏ ਹਾਏ ਖਾਨ ਸਾਹਿਬ, ਤੁਹਾਨੂੰ ਗਰਮੀਆਂ ਚ ਠੰਡ ਲੱਗਣ ਡਈ ਹੈ, ਉਹ ਪਿਆ ਜੇ ਖੇਸ ਤੇ ਲਵੋ ਤੇ ਮਰ ਜਾਓ ਕਿਤੇ, ਮੇਰੀ ਮਸ਼ੂਕ ਚਲੀ ਨਾ ਜਾਏ। ਚੱਲ ਜਿੱਥੋਂ ਤੱਕ ਬੱਸ ਜਾਂਦੀ ਹੈ ਉੱਥੋਂ ਤੱਕ ਤੇ ਮੈਂ ਇਹਨੂੰ ਵੇਖਾਂ। ਦੂਰ ਫਿਟੇ ਮੂੰਹ, ਜੋ ਡੈਮੇਜ ਦੋਸਤ ਮੈਨੂੰ ਮਿਲਿਆ, ਇੱਕ ਗੁੰਗਾ ਵਿਚਾਰਾ, ਇੱਕ ਤੇ ਕੰਨ ਖਰਾਬ ਆ, ਤੇ ਅੱਖਾਂ ਤੇ ਚਲੋ ਅੱਲਾ ਵੱਲੋਂ ਹੋ ਹੀ ਜਾਂਦੀਆਂ ਬੰਦੇ ਦੀਆਂ। ਦਿਨ ਚੜ ਲੈਂਦੇ ਮੈਨੂੰ ਪਤਾ, ਸਾਰਾ ਦਿਨ ਗੱਡੀਆਂ ਦੇ ਹਾਰਨ ਟਾਂ ਟਾਂ ਪੀ, ਮੇਰੇ ਕੰਨ ਖਾ ਮਾਰਦੇ ਨੇ ਨਾ। ਉਤੋਂ ਕੋਈ ਅੱਜ ਦਿਹਾੜੀ ਲੱਗੀ ਹੈ, ਕੋਈ ਐਸਾ ਸਖੀ ਨੀ ਮਿਲਿਆ ਜਿਹੜਾ ਖੁੱਲ ਕੇ ਖਰਾਇਤ ਦੇਵੇ ਕਿਸੇ ਨੂੰ। ਓਏ ਆਪਣੀਆਂ ਸੁਣਾਈ ਜਾਓਗੇ ਕਿ ਮੇਰੀ ਗੱਲ ਵੀ ਸੁਣੋਗੇ? ਸੁਣ ਸਾਹਿਬਾ ਸੁਣ, ਜਦੀ ਰਾਤ ਨੂੰ ਗਾਣਾ ਗਾਇਆ ਨਾ, ਨਾਲ ਦੇ ਫਕੀਰ ਨੇ ਉੱਠ ਕੇ ਤੇਰੇ ਮੂੰਹ ਤੇ ਚਪੇੜ ਮਾਰਨੀ। ਤੇ ਚਪੇੜ ਮਾਰਨੀ? ਨਾਲ ਦੀ ਫਕੀਰ ਦੀ ਨੀਂਦ ਨੇ ਮੱਤ ਮਾਰੀ, ਉਹਨੇ ਵਿਚਾਰੇ ਨੇ ਚਪੇੜ ਕੀ ਮਾਰਨੀ? ਓਏ ਓ ਰਾਜਾ, ਮੈਨੂੰ ਆ ਗਿੱਲਾ ਗਿੱਲਾ ਕੀ ਲੱਗਣ ਡਿਆ ਬਈ? ਯਾਰ ਇਹਨਾਂ ਨੂੰ ਬੜੀ ਵਾਰੀ ਸਮਝਾਇਆ ਕਿ ਸਾਡਾ ਬਾਥਰੂਮ ਹੈ ਨਾਲ ਦਾ ਗਟਰ ਹੈ, ਮਾਰੇ ਦੀ ਵੱਖੀ ਚ ਘਸੁੰਨ ਚਵਲ। ਰਾਜੂ ਵਿਚਾਰੇ ਕੋਲ ਹੋਰ ਸੂਟ ਵੀ ਕੋਈ ਨਹੀਂ ਪਾਉਣ ਲਈ। ਓਏ ਇਹਨੇ ਕੀ ਮਾਰਨਾ ਹੈ? ਇਹਨਾਂ ਸਾਰਿਆਂ ਬਦਤਮੀਜ਼ਾਂ ਨੂੰ ਮੈਂ ਆਪ ਅੰਨੇ ਵਾਹ ਮਾਰਾਂਗਾ। ਲੈ ਵੀ ਤਕੜੇ ਹੋ ਜਾ ਹੁਣ ਫਿਰ। ਓ ਰਾਜੂ, ਤੇਰੇ ਹੱਥ ਨੂੰ ਲਹੂ ਲੱਗਾ ਈ। ਇਹੀ ਤੇ ਲਹੂ ਮੇਰੇ ਤੋਂ ਲਹੂ। ਮੈਂ ਸਮਝ ਗਿਆ ਕੀ ਇਹ ਜਿਹੜੇ ਸਾਡੇ ਨਾਲ ਫਕੀਰ ਸੁੱਤੇ ਸੀ ਨਾ, ਉਹਨਾਂ ਦੇ ਉੱਤੋਂ ਕੋਈ ਗੱਡੀ ਲੰਘ ਗਈ ਤੇ ਉਹ ਮਰ ਗਏ ਨੇ। ਕੋਠੀ ਨਹੀਂ ਘਰ ਨਹੀਂ ਨੋ ਟੈਨਸ਼ਨ, ਉਹ ਜਿੰਨਾ ਕੋਲ ਕੋਠੀਆਂ ਫੁੱਲ ਪ੍ਰੋਬਲਮ, ਨੋਟਾਂ ਦੀ ਬਹਾਰ ਨਹੀਂ ਨੋ ਟੈਨਸ਼ਨ, ਜਿੰਨਾ ਕੋਲ ਦੌਲਤਾਂ ਫੁੱਲ ਪ੍ਰੋਬਲਮ। ਅੰਨਾ ਗੱਡੀ ਚਲਾਉਂਦਾ ਏ ਤੇ ਗੂੰਗਾ ਗਾਣੇ ਗਾਵੇ, ਅੰਨਾ ਗੱਡੀ ਚਲਾਉਂਦਾ ਏ ਤੇ ਗੁੰਗਾ ਗਾਣੇ ਗਾਵੇ, ਬੋਲੇ ਨੂੰ ਕੁਝ ਸਮਝ ਨਾ ਆਵੇ, ਕਿਹੜੇ ਪਾਸੇ ਜਾਵੇ।